ਤੇ ਹੁਣ ਜਿਹੜਾ ਇੱਕ ਇਹਦੇ ਉੱਤੇ ਕਿਤਾਬ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਇੱਕ ਹੋਰ ਦਾਨਿਸ਼ਵਰ ਸੂਝਵਾਨ ਤੇ ਨੌਜਵਾਨ ਜਿਹੜੇ ਸਾਡੇ ਲਿਖਾਰੀ ਆ ਔਰ ਇਹਨਾਂ ਨੇ ਬਹੁਤ ਜ਼ਿਆਦਾ ਰਿਸਰਚ ਦਾ ਕੰਮ ਕੀਤਾ ਕੂਕ ਪਾਕਿਸਤਾਨ ਕੂਕ ਦੇ ਸਰਬਰਾਹ ਜਿਨਾਬ ਹੁਸੈਨ ਪੱਟੀ ਸਾਹਿਬ ਆਉਣਗੇ ਅਤੇ ਉਹ ਵੀ ਮਿੰਟੋ ਸਾਹਿਬ ਦੀ ਕਿਤਾਬ ਕੈਂਗਰੋਨਾਮਾ ਦੇ ਬਾਰੇ ਗੱਲ ਕਰਾਂਗੇ। बड़ी मेहरबानी जी यासफ साहब भट्ट साहब आसफ रजा साहब जिन्होंने इस किताब लई जदोजहद की है तो दोस्तों गल हो रही थी तो कह रहा सन कि जी इसका शाहमुखी तर्जमा होया तो मैनू ये गल जरा अजीब लगी कि तर्जमा नहीं ये दो रस्मुल खत ने लिपि है गुरमुखी शाहमुखी इसलिए दोवियों का वाकफ होना जानू होना अत जरूरी है क्योंकि इस तरह ना फिर वक् होने का एक तसवर पैदा होता है जरा कि गलत है ये तर्जमा ने यह एक लिपि तो दूसरी लिपि चलो कन्वर्ट किया गया है। सब तो पहला है जी कि मिंटू साहब ने जरा काम किया कैंगरूनामा लिखा किसी भी मुल्क के अंदर रेंदे आया उतों के किसी खास शहर को मद्देनजर रखते हैं और भी कई लिखारी ने तुहानू याद होगा पी टी वी उत्ते कोकब दा दस्तरखान हुंदा सी उन्हां दी एक किताब है आजीब एक सफरनामा है तो मैं हैरान सा कि एक ईरान का सफरनामा उर्दू च लिखिया वा तो वह मैं पढ़िया बड़ा मज़ा आया वो पढ़ के तो मैनू एहसास होया कि एक जरा किचन काम करने वाला बंदा बोर्ची खान है जो क्या इस लैवल का सफरनामा भी लिख सकता है लेकिन बहरहाल उन्हें बहुत अच्छा लिखे। इस तरह ही कैंगरूनामा लिखद मिंटू बराड़ ने बहुत सोहना काम किया इतों इन्हों की शख्सियत दई परत सामने आदि भट्ट साहब उद्दे चाह वेखे मैं समझना वा कि जंगली हयात के हवाले आस्ट्रेलिया ने इनू अपना नाम दिता अपने मुल्क का उन्होंने एक कौमी जानवर है कैंगरू तो मैं समझना वा कि जी इतने एक पंजाब की जो असं गल करने पाकिस्तान की गल करने तो सानू कुछ हकीकत का जिक्र करना चाहिए है कि ढग्गा एक ऐसा जानदार है या जानवर है उसनों पाकिस्तान का कौमी जानवर होना चाहिए। बिल्कुल अच्छा ये कोई हसन वाली गल नहीं मैं इन बड़ा सीरियस होकर गल कर रहा क्योंकि असं जिसल कहने कि जी यह जरी मुल्क है पंजाब जरात का नुमाइंदा है एटलीस्ट पंजाब लैवल के उत्ते ढगे खसूसी तौर पर एक अहमियत देनी चाहिए। बिल्कुल मैडम जिस तरह देखो कैंगरू ने अहमियत दी गई और मंटू बराड़ साहब ने इनू बकायदा अपना किताब का नाँ दे दिता वेखो जंगली हयात जी है ना जी इहदे मुतलक गल करना बहुत आम गल है और साढ़े लिए ढगे की अहमियत इस वास्ते वे कि हजारा साल की जी सा तारीख है ना जी पंजाब की वह ढगे नाल जुड़ी हुई है क्योंकि जिस तरह पंजाबियों नू कहा जाता है कि यह दरखेज जमीन है ये दरखेज लोग ने कोई जिथे भी टुर जाण ते अपनी रंग जमा लेंदे ने वह कैनेडा होवे यूके होवे आस्ट्रेलिया होवे तो मैं समझना वा कि हुण पंजाब का जिहड़ा सफर जारी है वो अगां अगां टुर रहा है तो उस पंजाब इस जिहड़ा हुण पंजाब आस्ट्रेलिया च पहुंच गया और मिंटू बराड़ साहब दी किताब उसकी गवाही दिंदी है और इन्हां दी किताब का ही हवाला है कि जिस तरह लहजिआं दे उत्ते इत्थे साडे वी तुहानूं पता है गल्लां कीतीआं जांदीआं ने हर बारह पौहां ते बोली बदल जांदी है इस तरह कंगारू कैंगरू कैंगरू ते जुगनुआ दे नां मैं वो नज़म जिहड़ी इन्हां लिखी है शुरू दे विच मिंटू बराड़ साहब लिखदे ने हनेरे विच मारदा हाँ आवाज़ हनेरे विच मारदा हाँ आवाज़ जुगनू नज़र आउंदे हन जुगनू नज़र आउंदे हन पछाण नहीं आउंदी पछाण नहीं आउंदी कालक होंद गुआन लगदी है रोशनी च आशक हो रहा होया कि ओ टिमटमाहट मेरी हम राज है हनेरे दा धनवाद जुगनू वखान लई हनेरे दा धनवाद जुगनू वखान लई तो सो जी जुगनुआ दा सफर है यानी रोशनी दा सफर है
ਇਹ ਚਾਨਣ ਦੀ ਗੱਲ ਹੋ ਰਹੀ ਹੈ, ਚੜ ਚੰਨਾ ਤੇ ਕਰ ਸ਼ਨਾਈ ਜ਼ਿਕਰ ਕਰਿੰਦੇ ਤਾਰੇ ਹੋ। ਤੇ ਸੋ ਇਹ ਚਾਨਣ ਇਹਨਾਂ ਆਪਣੀ ਕਿਤਾਬ ਦੇ ਜ਼ਰੀਏ ਇੱਕ ਜਾਨਵਰ ਦਾ ਨਾਂ ਰੱਖ ਕੇ ਉਹਦਾ ਉਸ ਇਲਾਕੇ ਦੀ ਗੱਲ ਕੀਤੀ ਹੈ, ਔਰ ਉਸ ਇਲਾਕੇ ਦੇ ਦਰਅਸਲ ਪੰਜਾਬੀ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਔਰ ਇਹਦੇ ਵਿੱਚ ਮੁਖਤਲਿਫ ਹਵਾਲੇ ਨੇ। ਪੰਜਾਬੀ ਸ਼ਾਇਰਾਂ ਦਾ ਜ਼ਿਕਰ ਹੈ ਔਰ ਨੌਜਵਾਨ ਸ਼ਾਇਰਾਂ ਦਾ ਵੀ ਜ਼ਿਕਰ ਹੈ ਔਰ ਪੁਰਾਣੇ ਸ਼ਾਇਰਾਂ ਦੇ ਮਸਲੇ। ਇੱਕ ਨੌਜਵਾਨ ਸ਼ਾਇਰ ਦਾ ਜ਼ਿਕਰ ਕਰਦੇ ਇਹਨਾਂ ਲਿਖਿਆ, ਉਹ ਉਹਨਾਂ ਦੇ ਸ਼ੇਅਰ ਦਰਜ ਕੀਤੇ ਨੇ ਮਨਜੀਤ ਸਾਹਿਬ ਨੇ, ਉਹ ਕਹਿੰਦੇ ਨੇ ਮੈਨੂੰ ਇਹ ਸ਼ੇਅਰ ਬੜੇ ਵਧੀਆ ਲੱਗੇ। ਕਮਲਿਆ ਸ਼ਾਇਰਾ ਗੱਲ ਦਿਲ ਤੇ ਨਾ ਲਾਇਆ ਕਰ, ਕਮਲਿਆ ਸ਼ਾਇਰਾ ਗੱਲ ਦਿਲ ਤੇ ਨਾ ਲਾਇਆ ਕਰ, ਬਦਲੇ ਜਦ ਮੌਸਮ ਤੂੰ ਵੀ ਬਦਲ ਜਾਇਆ ਕਰ, ਬਦਲੇ ਜਦ ਮੌਸਮ ਤੂੰ ਵੀ ਬਦਲ ਜਾਇਆ ਕਰ, ਪਾਸੇ ਹੋ ਕੇ ਲੋਕਾਂ ਵਾਂਗੂ ਵੇਖੀ ਜਾਇਆ ਕਰ ਹਾਦਸੇ, ਵੇਖੀ ਜਾਇਆ ਕਰ ਹਾਦਸੇ, ਐਵੇਂ ਨਾ ਹਰ ਹਾਦਸੇ ਵਿੱਚੋਂ ਗੁਜ਼ਰ ਜਾਇਆ ਕਰ। ਤੇ ਇਹ ਮਨਜੀਤ ਜੀ ਦਾ ਜ਼ਿਕਰ ਕੀਤਾ। ਇਸ ਤੋਂ ਇਲਾਵਾ ਇਹਨਾਂ ਕਿਹਾ ਕਿ ਜੀ ਬਾਬੇ ਹੋਰਾਂ ਜਿਸ ਤਰ੍ਹਾਂ ਲਿਖਿਆ ਸੀ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਣੇ ਗਰੇਵਾਨ ਮੇ ਸਿਰ ਨੀਵਾਂ ਕਰ ਵੇਖ। ਤੇ ਅਗਰ ਇਹ ਸ਼ੇਰ ਜਿਹੜਾ ਮੈਂ ਪਹਿਲਾਂ ਪੜ੍ਹਨੇ ਤੇ ਬਾਬੇ ਹੋਰਾਂ ਦੇ ਸ਼ੇਰ ਪੜ੍ਹੋ, ਇਹਦਾ ਮਤਲਬ ਇਹ ਜਿਹੜੀ ਸੋਚ ਅੱਜ ਤੋਂ 900 ਸਾਲ ਪਹਿਲਾਂ ਸੀ, ਇੱਕ ਨੌਜਵਾਨ ਸ਼ਾਇਰ ਵੀ ਉਹੀ ਗੱਲ ਕਰ ਰਿਹਾ, ਤੇ ਇਹਨਾਂ ਨੂੰ ਉਹਦਾ ਹਵਾਲਾ ਦਿੱਤਾ। ਤੇ ਇਹਦੇ ਨਾਲ ਇਹਨਾਂ ਪੰਜਾਬੀ ਦੀ ਜਦੋਂ ਬੜੋਤਰੀ ਦੀ ਗੱਲ ਕੀਤੀ ਹੈ, ਸੋਸ਼ਲ ਮੀਡੀਆ ਦਾ ਕਿਰਦਾਰ ਬਹੁਤ ਅਹਿਮ ਹੋ ਚੁੱਕਿਆ, ਬਲਕਿ ਸੋਸ਼ਲ ਮੀਡੀਆ ਨੇ ਦੂਸਰੇ ਇਲੈਕਟ੍ਰਾਨਿਕ ਮੀਡੀਆ ਦੇ ਉੱਤੇ ਗਲਬਾ ਪਾ ਲਿਆ, ਇਹ ਗੱਲ ਹਕੀਕਤ ਹੈ, ਭਾਵੇਂ ਕੋਈ ਮੰਨੇ ਜਾਂ ਨਾ ਮੰਨੇ। ਤੇ ਚੁਨਾਚੇ ਇਹਨਾਂ ਨੇ ਫੇਸਬੁੱਕ ਛਡਾਉਣ ਦਾ ਜਿਹੜਾ ਅਨੁਮਾਨ ਬਣਾਇਆ, ਮੈਂ ਇੱਕ ਪੈਰਾ ਪੜ੍ਹ ਕੇ ਆਪਣੀ ਗੱਲ ਨੂੰ ਖਤਮ ਕਰਾਂਗਾ। ਲਿਖਦੇ ਨੇ ਜੀ, ਹੁਣ ਸਾਡੇ ਪੰਜਾਬੀ ਗੀਤਕਾਰਾਂ ਦੀ ਵੀ ਸੁਣ ਲਵੋ, ਇਹਨਾਂ ਦੇ ਵੀ ਵਾਰੇ ਜਾਈਏ, ਜਿਹੜੇ ਸਦਾ ਹੀ ਆਪਣੇ ਆਪ ਨੂੰ ਸਮੇਂ ਦਾ ਹਾਨੀ ਬਣਾ ਕੇ ਰੱਖਦੇ ਹਨ। ਜਦੋਂ ਮਰਜ਼ੀ ਪੰਜਾਬੀ ਟੀਵੀ ਚੈਨਲ ਚਲਾ ਕੇ ਵੇਖ ਲਵੋ, ਹਰ ਦੂਜੇ ਤੀਜੇ ਗਾਣੇ ਵਿੱਚ ਫੇਸਬੁੱਕ ਦਾ ਜ਼ਿਕਰ ਆ ਹੀ ਜਾਂਦਾ ਹੈ। ਆਵੇ ਵੀ ਕਿਉਂ ਨਾ, ਜਦੋਂ ਸਾਰੀ ਦੁਨੀਆ ਤਰੱਕੀ ਕਰ ਰਹੀ ਹੈ ਤਾਂ ਇਹ ਪਿੱਛੇ ਕਿਉਂ ਰਹਿਣ। ਇਹਨਾਂ ਨੇ ਸਾਡੀ ਨਵੀਂ ਪੀੜ੍ਹੀ ਨੂੰ ਕੋਈ ਸਹੀ ਸੰਮਤ ਵੀ ਤਾਂ ਦੇਣੀ ਹੁੰਦੀ ਹੈ। ਕੱਲ ਹੀ ਟੀਵੀ ਤੇ ਇੱਕ ਗੀਤ ਵਿੱਚ ਗੀਤ ਵੱਜ ਰਿਹਾ ਸੀ ਕਿ ਮੁੰਡਾ ਫੇਸਬੁੱਕ ਉੱਤੇ ਫਿਰਦਾ ਪਟੋਲੇ ਬਾਲਦਾ, ਮੁੰਡਾ ਫੇਸਬੁੱਕ ਉੱਤੇ ਫਿਰਦਾ ਪਟੋਲੇ ਬਾਲਦਾ। ਹੁਣ ਤੁਸੀਂ ਦੱਸੋ ਜੀ ਇਹ ਗੀਤਕਾਰ ਵੀਰ ਗੀਤ ਨਾ ਲਿਖਦੇ ਤੇ ਇਹ ਗਾਇਕ ਵੀਰ ਨਾ ਗਾਉਂਦੇ ਤਾਂ ਸਾਡੇ ਪੇਂਡੂ ਮੁੰਡਿਆਂ ਨੂੰ ਕੀ ਪਤਾ ਲੱਗਣਾ ਸੀ ਕਿ ਫੇਸਬੁੱਕ ਤੇ ਵੀ ਪਟੋਲੇ ਮਿਲ ਜਾਂਦੇ ਨੇ। ਤਰੱਕੀ ਦੀ ਗੱਲ ਕਰ ਰਹੇ ਨੇ, ਪੰਜਾਬੀ ਨੂੰ ਅਗਾਂਹ ਵਧਾਉਣ ਦੀ ਗੱਲ ਕਰ ਰਹੇ ਨੇ ਤੇ ਸਾਡੀਆਂ ਨੇਕ ਖਾਹਿਸ਼ਾਂ ਇਹਨਾਂ ਦੇ ਨਾਲ ਲਾਹੌਰ 'ਚ ਆਏ ਨੇ। ਤੇ ਪੰਜਾਬ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ, ਤੇ ਸ਼ਾਹ ਹੁਸੈਨ ਲਾਹੌਰੀ ਨੇ ਆਖਿਆ ਸੀ, ਇਹ ਸਾਡੇ ਮਿੱਤਰ ਇੱਥੇ ਬੈਠੇ ਨੇ, ਕਿ ਮਿੱਤਰਾਂ ਦੀ ਮਜਮਾਨੀ ਖਾਤਰ ਦਿਲ ਦਾ ਲਹੂ ਛਾਨੀ ਦਾ, ਤੇ ਮੈਂ ਇਹ ਫਿਕਰਾਂ ਇਹਨਾਂ ਦੀ ਨਜ਼ਰ ਕਰਾਂਗਾ ਔਰ ਇਹਨਾਂ ਦੀ ਤਰੱਕੀ ਦੇ ਸਫ਼ਰ ਲਈ ਸਾਡੀ ਹੋਰ ਖਾਹਿਸ਼ ਇੱਕ ਹੋਰ ਅਗਾਂਹ ਵਧਣ। ਬਹੁਤ ਕੁਛ ਕਹਿਣ ਲਈ ਇਸ ਕਿਤਾਬ ਵਿੱਚ, ਮੁਕਤਸਰ ਗੱਲ ਕਰਾਂਗਾ ਕਿਉਂਕਿ ਮੀਆਂ ਸਾਹਿਬ ਨੇ ਹੁਕਮ ਦਿੱਤਾ ਸੀ, ਕਿਉਂਕਿ ਪੰਜਾਬੀਆਂ ਦੇ ਨੌਜਵਾਨ ਆਗੂ ਨੇ ਤੇ ਇਸ ਲਈ ਥੋੜ੍ਹਾ ਡਰਨਾ ਵੀ ਚਾਹੀਦਾ, ਸਾਫ਼ੀ ਵੀ ਨੇ, ਦਾਨਿਸ਼ਵਰ ਵੀ ਨੇ, ਤੇ ਇਹ ਵੇਖੇ ਸਾਫ਼ੀਆਂ ਦੀ ਗੱਲ ਨਾ ਮੰਨੋ ਤੇ ਫਿਰ ਤੂਫਾਨ ਵਰਪਾ ਹੋ ਜਾਂਦਾ। ਇਸ ਲਈ ਮੁਕਤਸਰ ਕਰਕੇ ਗੱਲ ਕਰਾਂਗਾ ਕਿ ਇਹ ਤਰੱਕੀ ਕਰਨਗੇ, ਪੰਜਾਬੀ ਤਰੱਕੀ ਕਰੇਗੀ, ਪੰਜਾਬ ਤਰੱਕੀ ਕਰੇਗਾ ਔਰ ਪੰਜਾਬੀਆਂ ਨੂੰ ਸਕੂਲਾਂ ਕਾਲਜਾਂ ਦੇ ਦਫ਼ਤਰਾਂ 'ਚ ਲਾਗੂ ਕੀਤਾ ਜਾਏਗਾ। ਤੇ ਮੁਫਤੀ ਮੁਨੀਬੁਰ ਰਹਿਮਾਨ ਸਾਹਿਬ ਨੇ ਕੰਮ ਕੀਤਾ, ਖੁਸ਼ੀ ਹੁੰਦੀ ਹੈ ਕਿ ਉੱਥੇ ਬਹਿ ਕੇ ਵੀ ਪੰਜਾਬੀ ਦੀ ਗੱਲ ਕਰਦੇ ਰਹਿਣ, ਯਾਨੀ ਮੁਫਤੀ ਸਾਹਿਬ ਦੇ ਹਵਾਲੇ ਦੇ ਨਾਲ। ਤੇ ਇਹਨਾਂ ਨੇ ਨੇਕ ਤਮੰਨਾ ਵੇ ਕਿ ਜਲ ਜਲ ਹਾਰ ਨਾ ਹਾਰੀ ਹਿੰਮਤ, ਇੱਕ ਦਿਨ ਫਿਰ ਸੀ ਪਾਸਾ, ਭੁੱਖਾ ਮੰਗਣ ਚੜੇ ਮੁਹੰਮਦ, ਉੜਕ ਭਰਦਾ ਕਾਸਾ। ਬਹੁਤ ਸ਼ੁਕਰੀਆ।